बहुत सुंदर लग रही हो। आ जा। आई एम बच्चा छोटा सा प्यारा सा। आज ना मैं वीडियो एडिट करनी है, मैं कुछ नहीं करना ना। मैं कितनी जल्दी इनू हो जाता, कितने जाना तुसी? तैन दस दी मैं जरा कितने जाना। करन लगी हां अपना फोटो शूट। ओ कोई नहीं, करन लगे 2 बज गए। प्लीज कर दो मेरी। परफ्यूम बंदे दी इतनी हालत खराब कर सकदा मेनू बिल्कुल। सारे हफ्ते साढ़े चार दी कला चुम होंगे। वेलकम टू माई चैनल माई सेल्फ मैडमैन। तो मैं उठ चुकी हूँ, रेडी हो चुकी हूँ। तो अजय मेरे कॉलेज जाने बहुत टाइम पे आया। तो अज है मेरा जनरल पंजाबी का मंथली टेस्ट, तो वो भी 10 मार्क्स का होना आई थिंक सो। तो मेरी वो पूरी पूरी तैयारी हैगी है। तो मैं पहले थोड़ी देर वो रिविजन ले लूँगी, थोड़ी रिवाइज कर लूँगी उन्होंने। तो अज अभी सवेरे ही ना आके फ्रैश हो गए हैं, क्योंकि एक दो जगह जाना सी महक न कॉलेज भेज के। तो मैं अभी दे नाल जाऊँगी। हाँ जी चलिए। कहाँ जाना है आपने? नहीं दसना जी। कितनी जल्दी इनू हो जाता, कितने जाना तुसी? तैन दस दी मैं जरा कितने जाना। दसो। मौसम वधिया है ना, वैसे हवा तो हैगी अज। मेरी फोटो सवेरे सवेरे होने लगा फोटोशूट। नई ड्रेस पाई है तो कहती मेरा फोटोशूट करो। हो गई है, दिखवायो कर। इन फोटो पसंद आ गई है, नहीं तो इन छेती कित आँदी नहीं होंगी। अज मैं कहनी पता नहीं सूरज किधरों चढ़िया। वैसे मैं देख इधरों ही चढ़िया है कोई। अच्छा चलो हम एक और खिंच दो। इन्नी इन्नी दूर में खिंची। अच्छा बहुत सोहनी आई है अम्मी। अच्छा अपने मुँह आपे मी आलो किधरों सोहनी है। हो गई, देखो जी बहुत सोहनी है। एक जुल्फ कटनी है इसको उन्हें खींचे हो जरा इतों भी कट रहे जुल्फा जुल्फा मेरी निकल दी इन मोहरे जो निके निके बाल हो आ देख लो आ देख लो आ देख लो जुल्फ कितनी हो रही है मेरे वाल नु ए जुल्फ नहीं है कुछ हो रही है पता नहीं हो रही है। चलो मैं कभी जल्दी कर टाइम हो नहीं होया मम्मा आप वेट कर आई नो वेरी वेल पता नहीं। चलो फोटो ओके पर थोड़ा जा जिदा स्लिट्स है ना। हाँ इनू नायरा कट नहीं कह सकते, कुछ होर ही कट है पता नहीं केड़ा कट है, पता करांगे सर्च करांगे। फोटो शूट हो चुका है, बहुत सोहनी फोटो क्लिक हुई है कितने पर कैमरामैन नु सैलरी नहीं मिलती। अज ना मैं वीडियो एडिट करनी है, मैं कुछ नहीं करना ना, मैं कोई फोटो क्लिक करनी है क्योंकि मैं मेरी पेमेंट नहीं मिलती, इस करके मैं हड़ताल ते जा रही। इन्होंने पहला भी हड़ताल करनी सी, किथे गई वो हड़ताल तुहाडी? अज पक्का होगी, तू देखी तो सही, अज पक्का होगी। आपां तां बैठ गए हड़ताल ते। ओ माय गॉड। ठीक है हाँ जी बैठे रहो, मैं फोटो एडिट कर रहा हूं उधर तक। अच्छा कोई बात नहीं, तो अभी मैं अपनी जो फोटोज क्लिक की है वो मैं एडिट करूंगी, फिर मैं डॉक्यूमेंट बना के अपने फोन पे। पहला अपना टाइम भी देख ला, टाइम तो नहीं होया है, एडिटर बाद चो बन जाएगी। नहीं इधर कर, मेरी गोत घूम दो, मैं मसी खोल ले बाल, देखो बाल नहीं खोल दे। जा हुन जल्दी हो गया जे तेरा फोटो शूट, ता छेती आ जा। ये छेती सेगा अभी पर कल खन्ने तो आ गए सी तेरे, पर घर नहीं सी आए, तो राती अभी आया कोई 12:30 बजे, तो हजे वो सुता पिया आया। तो मैं तो रेडी हो गई हाँ, जो उठूगा तो फिर असं निकलोंगे, तो वह नाश्ता बना के मैं उन्होंने फिर ही जगाऊंगी, क्योंकि मैं ये है कि लेट आया तो चलो थोड़ी रेस्ट कर लवे। प्लांट्स आ जोड़े होर भी वे हो गए हाए सो मैं सवेर की हूँ फ्री हुई हाँ, क्योंकि साढ़े सवेर के कंटीन्यूअसली लैक्चर जोड़े वो चल रहे थे। तो ये सारी मैं इन्होंने गुस्से हाँ बिकॉज ऑफ एनी रीज़न, मैं तुम्हें नहीं दसूँगी क्योंकि बच्चों वाला रीज़न है। मैं भी बच्ची हाँ, देखो आई एम बच्चा छोटा सा प्यारा सा। सो हूँ साडा लगा हुआ आ म्यूजिक का लैक्चर, तो आप उ जा रहे हैं। एक आदत आ कि जो कि जाता है ना, ये बच्चा गेट नहीं लगा के जाता, ये काम मेरे वास्ते छड़ दिया। घरगुन ने मैनू मना लिया है, मैं गुस्से हुई पी सी, तो रीजन मैं तुम्हें नहीं दस गाइज रीजन मैं दस दिनी नहीं मैं करन लगी हां अपना फोटो शूट। ओ कोई नहीं, करन लगे 2 बज गए। प्लीज कर दो मेरी फोटो खींच दो छुट्टी टाइम मेरी।
ਪਹਿਲਾਂ ਵੀ ਨਾ ਮੇਰੀ ਅਚਾਨਕ ਇੱਕਦਮ ਸਿਹਤ ਖਰਾਬ ਹੋ ਗਈ ਸੀ ਕਿ ਇੰਨੀਆਂ ਨਿੱਛਾਂ ਕੋਲਡ ਜ਼ੁਕਾਮ ਹੋ ਗਿਆ ਸਮਝ ਨਹੀਂ ਸੀ ਆਉਂਦੀ ਕਿ ਮੈਂ ਬਿਲਕੁਲ ਠੀਕ ਸੀ ਮੈਨੂੰ ਹੋ ਕੀ ਗਿਆ ਅੱਜ ਫਿਰ ਮੇਰਾ ਉਹੀ ਹਾਲ ਹੋ ਗਿਆ ਅਤੇ ਅੱਜ ਮੈਨੂੰ ਕੁਛ ਥੋੜ੍ਹੀ ਜਿਹੀ ਸਮਝ ਆ ਗਈ ਹੈ ਕਿ ਕਿਉਂ ਹੋ ਰਿਹਾ ਵਾਰ ਵਾਰ ਅਭੀ ਨੇ ਇਹ ਕੀਤਾ ਸੀ ਆਪਣੇ ਪਾਪਾ ਨੂੰ ਗਿਫਟ ਪਰਫਿਊਮ ਅਤੇ ਅੱਜ ਉਹ ਇੱਥੇ ਨਹਾ ਕੇ ਹੁਣ ਗਿਆ ਕਿਤੇ ਤਾਂ ਪਤਾ ਨਹੀਂ ਕਿੱਥੇ ਗਿਆ ਅਤੇ ਉਹਨੇ ਜਦੋਂ ਇਹ ਲਗਾਇਆ ਨਾ ਤਾਂ ਮੈਨੂੰ ਇੱਕਦਮ ਨਿੱਛਾਂ ਜਿਹੜੀਆਂ ਉਹ ਆਉਣੀਆਂ ਸ਼ੁਰੂ ਹੋ ਗਈਆਂ ਅਤੇ ਇਹਨੂੰ ਮੈਂ ਹੁਣ ਲੁਕੋ ਦਊਂਗੀ ਹੁਣ ਮੈਂ ਬਿਲਕੁਲ ਵੀ ਲਗਾਉਣ ਨਹੀਂ ਦਊਂਗੀ ਕਿਉਂਕਿ ਅੱਗੇ ਵੀ ਮੈਨੂੰ 3-4 ਦਿਨ ਮੈਡੀਸਨ ਲੈਣੀ ਪਈ ਸੀ ਹੁਣ ਮੈਨੂੰ ਫਿਰ ਲੱਗਦਾ ਹੈ ਕਿ ਮੇਰੀ ਆਵਾਜ਼ ਵੀ ਚੇਂਜ ਹੋ ਗਈ ਕਿੰਨੀਆਂ ਨਿੱਛਾਂ ਆਈਆਂ ਇੱਕਦਮ ਜ਼ੁਕਾਮ ਕਿੰਨਾ ਹੀ ਹੋ ਗਿਆ ਪਰਫਿਊਮ ਬੰਦੇ ਦੀ ਇੰਨੀ ਹਾਲਤ ਖਰਾਬ ਕਰ ਸਕਦਾ ਮੈਨੂੰ ਬਿਲਕੁਲ ਵੀ ਪੱਖੇ ਦੀ ਹਵਾ ਜਿਹੜੀ ਉਹ ਚੰਗੀ ਨਹੀਂ ਲੱਗਦੀ ਵੀ ਮੇਰੇ ਗਲੇ 'ਚ ਵੀ ਦਰਦ ਹੋਣੀ ਸ਼ੁਰੂ ਹੋ ਗਈ ਮੈਂ ਬਾਹਰ ਆ ਕੇ ਬੈਠ ਗਈ ਚਾਹ ਪੀਤੀ ਹੁਣ ਥੋੜ੍ਹੀ ਜਿਹੀ ਤਾਂ ਬਾਹਰ ਆ ਗਈ ਮੈਨੂੰ ਬਾਹਰ ਆ ਕੇ ਥੋੜ੍ਹਾ ਜਿਹਾ ਠੀਕ ਫੀਲ ਹੋਇਆ ਅੰਦਰ ਪੱਖੇ ਦੇ ਵਿੱਚ ਤਾਂ ਮੇਰਾ ਬੁਰਾ ਹਾਲ ਹੋਈ ਜਾਂਦਾ ਸੀ ਮੇਰਾ ਸਾਹ ਇੱਕਦਮ ਬੰਦ ਹੋ ਗਿਆ ਮੈਂ ਸੋਚਦੀ ਹਾਂ ਕਿ ਮੈਂ ਔਟਰੀ ਵੀ ਨਾ ਹੀ ਪਾਵਾਂ ਕਿਉਂਕਿ ਉਸ ਤੋਂ ਬਾਅਦ ਮੇਰਾ ਥੋੜ੍ਹਾ ਜਿਹਾ ਕੰਮ ਮਤਲਬ ਮੈਨੂੰ ਖੁਦ ਨੂੰ ਠੀਕ ਨਹੀਂ ਫੀਲ ਹੁੰਦਾ ਔਟਰੀਵਿਨ ਪਾ ਕੇ ਕੁਛ ਨੱਕ 'ਚ ਵੀ ਪ੍ਰੋਬਲਮ ਜਿਹੀ ਲੱਗਣ ਲੱਗ ਪੈਂਦੀ ਇੱਕ ਉਹ ਮੈਡੀਸਨ ਜਿਹੜੀ ਨੱਕ 'ਚ ਪਾਓ ਗਲੇ 'ਚ ਆ ਜਾਂਦੀ ਉਹ ਮੈਨੂੰ ਸਭ ਤੋਂ ਗੰਦੀ ਲੱਗਦੀ ਹੈ ਅਤੇ ਹੁਣ ਥੋੜ੍ਹੀ ਦੇਰ ਮੈਂ ਇੱਥੇ ਬੈਠੂੰਗੀ ਮੈਨੂੰ ਇੱਥੇ ਬੈਠ ਕੇ ਥੋੜ੍ਹਾ ਠੀਕ ਵੀ ਫੀਲ ਹੋ ਰਿਹਾ ਸੋ ਅੱਜ ਕੀ ਹੋਇਆ ਮੈਂ ਕਾਲਜ 'ਚੋਂ ਆ ਕੇ ਮੈਂ ਥੱਕੀ ਹੋਈ ਸੀਗੀ ਕਾਫੀ ਅਤੇ ਮੈਂ ਨਾ ਸੌਣ ਦੀ ਬਹੁਤ ਕੋਸ਼ਿਸ਼ ਕੀਤੀ ਪਰ ਅਭੀ ਭਾਜੀ ਨੇ ਸੱਚੀ ਮੈਨੂੰ ਇੰਨਾ ਇਰੀਟੇਟ ਕੀਤਾ ਨਾ ਅੱਜ ਮੈਂ ਬਿਲਕੁਲ ਵੀ ਹੱਸਣ ਦਾ ਮੂਡ ਨਹੀਂ ਮੇਰਾ ਬਾਰ ਬਾਰ ਥੱਪੜ ਮਾਰਦੇ ਸੀਗੇ ਤਾਂ ਕਦੇ ਗੁਦਗੁਦੀ ਕਰਦੇ ਸੀਗੇ ਮੈਨੂੰ ਨੀਂਦ ਆਣੀ ਸ਼ੁਰੂ ਹੁੰਦੀ ਸੀ ਚੱਕ ਕੇ ਗਾਣੇ ਸੁਣਾਉਣ ਡਿਆ ਸੀ ਉਹ ਇੰਨੇ ਵਧੀਆ ਸੁਰ ਚ ਬੇਸੁਰੇ ਤੇ ਸੁਰ ਲਾ ਕੇ ਇੰਨੇ ਵੱਡੇ ਸਿੰਗਰ ਦੇ ਅੱਗੇ ਗਾਣੇ ਸੁਣਾ ਰਹੇ ਸੀਗੇ ਬੇਸੁਰੇ ਦੇ ਜੀ ਸੋ ਸਾਡਾ ਡਿਨਰ ਜਿਹੜਾ ਉਹ ਹੋ ਚੁੱਕਾ ਆ ਅਤੇ ਮੈਂ ਬੈਠੀ ਸਟੱਡੀ ਕਰ ਰਹੀ ਸੀਗੀ ਅਤੇ ਮੰਮਾ ਦੇ ਕੋਲੋਂ ਮੰਮਾ ਨੂੰ ਹੁਣ ਮੈਂ ਕਹਿਣਾ ਮੈਂ ਤੂੰ ਵਰਡ ਮੀਨਿੰਗ ਜੋ ਸੁਣਾਉਣੀ ਆ ਮੈਂ ਯਾਦ ਕਰ ਰਹੀ ਪਹਿਲਾਂ ਸੁਣਿਆ ਹੁਣ ਸੈਕਿੰਡ ਲੈਸਨ ਇੱਕ ਹੋਰ ਲਰਨ ਕੀਤਾ ਉਹਦੇ ਵੀ ਸੁਣਨੇ ਆ ਤੇ ਕੱਲ੍ਹ ਐਕਚੁਅਲੀ ਟੈਸਟ ਆ ਨਾ ਮੇਰਾ ਇਲੈਕਟਿਵ ਇੰਗਲਿਸ਼ ਦੇ ਕੁਐਸਚਨ ਆਨਸਰ ਨਹੀਂ ਕਿਤਾ ਹੋਇਆ ਮੈਂ ਪੁੱਛਿਆ ਨਹੀਂ ਕਿਉਂਕਿ ਮੇਰਾ ਅੱਜ ਜਨਰਲ ਪੰਜਾਬੀ ਦਾ ਟੈਸਟ ਜਿਹੜਾ ਟੈਸਟ ਸੀਗਾ ਉਹ ਬਹੁਤ ਵਧੀਆ ਹੋਇਆ ਮੈਨੂੰ ਸਾਰਾ ਆਉਂਦਾ ਸੀ ਮੰਮਾ ਨੇ ਪੜਾਇਆ ਜਿਹੜਾ ਮੰਮਾ ਪੜਾਉਂਦੇ ਨੇ ਉਹ ਮੈਨੂੰ ਕਦੀ ਨਹੀਂ ਪੁੱਛਿਆ ਅੱਛਾ ਇਦਾਂ ਹੀ ਹੁੰਦੀ ਸੀ ਕੁਐਸਚਨ ਮਤਲਬ ਜਿਹੜੇ ਨੂੰ 10th ਦੇ ਵਿੱਚ ਨਾ ਜਿਹੜੇ ਮੈਂ ਕਰਵਾਣੇ ਮੈਂ ਇਹਨੂੰ ਕਹਿਣਾ ਕਿ ਨਹੀਂ ਇਹਨਾਂ ਨੂੰ ਕਰ ਲੈ ਧਿਆਨ ਦੇ ਨਾਲ ਤੇ ਉਹ ਇਹਨੂੰ ਆ ਜਾਣੇ ਪੰਜਾਬੀ ਦਾ ਉਹਦਾ ਇਹਦਾ ਟੈਸਟ ਸੀਗਾ ਹਨਾ ਤੇ ਉਹ ਇਹਨੂੰ ਫਿਰ ਬੜੇ ਵਧੀਆ ਤਰੀਕੇ ਦੇ ਨਾਲ ਉਹ ਇਹੀ ਦੱਸੂਗੀ ਕਿੱਦਾਂ ਸਮਝਾਇਆ ਸੀਗਾ ਇਹ ਹੱਸ ਹੱਸ ਕੇ ਬੁਰੇ ਹਾਲ ਇਹਦੇ ਹੋਵੇ ਬੁਰੇ ਹਾਲ ਹੋਵੇ ਤੇ ਮਤਲਬ ਜੋ ਵੀ ਸੀਗਾ ਮੇਰਾ ਟੈਸਟ ਬਹੁਤ ਵਧੀਆ ਹੋਇਆ ਮੈਨੂੰ ਸਭ ਕੁਛ ਆਉਂਦਾ ਸੀਗਾ ਇੱਦਾਂ ਦੀ ਕੋਈ ਚੀਜ਼ ਨਹੀਂ ਸੀ ਜਿਹੜੀ ਮੈਨੂੰ ਨਹੀਂ ਆਉਂਦੀ ਅਤੇ ਕੱਲ੍ਹ ਹੈਗਾ ਮੇਰਾ ਇਲੈਕਟਿਵ ਇੰਗਲਿਸ਼ ਦਾ ਟੈਸਟ ਵਰਡ ਮੀਨਿੰਗ ਫਸਟ ਸੈਕਿੰਡ ਚੈਪਟਰ ਜਿਹੜਾ ਸਾਡੇ ਲੀਡਰ ਦੇ ਉਹਦਾ ਵਰਡ ਮੀਨਿੰਗ ਦਾ ਟੈਸਟ ਹੈਗਾ ਅਤੇ ਉਹ ਵੀ ਫਸਟ ਲੈਸਨ ਦੇ ਮੰਮਾ ਨੇ ਸੁਣ ਲਏ ਵਰਡ ਮੀਨਿੰਗ ਸੈਕਿੰਡ ਲੈਸਨ ਦੇ ਹੁਣ ਕਾਫੀ ਆ ਮਤਲਬ ਵਰਡ ਮੀਨਿੰਗਸ ਖਤਮ ਹੋਣ ਵੀ ਨਹੀਂ ਆਉਂਦੇ ਉਹ ਵੀ ਮੰਮਾ ਨੇ ਹੁਣ ਮੈਨੂੰ ਸੁਣਨੇ ਅਤੇ ਅੱਜ ਵਾਲ ਧੋਤੇ ਸੀਗੇ ਨਾ ਚੱਲ ਮੈਨੂੰ ਪੁੱਛ ਰਹੇ ਆ ਮੈਂ ਅੱਜ ਵਾਲ ਧੋਤੇ ਸੀ ਮੈਂ ਕਿਹੜਾ ਘਰੇ ਸੀਗੀ ਮੈਂ ਧੋਤੇ ਸੀ ਸੋ ਆਪਾਂ ਇੱਥੇ ਕਰਦੇ ਆ ਵਲੌਗ ਦਾ ਐਂਡ ਤੇ ਕਿਉਂਕਿ ਮੰਮਾ ਦੀ ਵੀ ਤਬੀਅਤ ਠੀਕ ਨਹੀਂ ਆ ਮੰਮਾ ਦੀ ਪਹਿਲਾਂ ਨਾਲੋਂ ਠੀਕ ਆ ਮੈਂ ਉਹ ਐਲਰਜੀ ਦੀ ਇੱਕ ਟੈਬਲੇਟ ਜਿਹੜੀ ਚਲੋ ਵਧੀਆ ਵੋਲਟੀਅਰ ਲੈ ਲਈ ਸੀ ਹੁਣ ਮੈਂ ਥੋੜਾ ਜਿਹਾ ਠੀਕ ਫੀਲ ਕਰ ਪੂਰੀ ਤਰ੍ਹਾਂ ਨਹੀਂ ਥੋੜਾ ਜਿਹਾ ਠੀਕ ਹਾਂਜੀ ਦੇਖੋ ਜਦੋਂ ਅਸੀਂ ਕਿਤੇ ਬਿਮਾਰ ਹੁੰਦੇ ਆ ਜਾਂ ਕੁਝ ਵੀ ਮਾਈਨਰ ਜੀ ਆਪਾਂ ਡਾਕਟਰ ਕੋਲ ਨਹੀਂ ਜਾਂਦੇ ਕਿਉਂਕਿ ਸਾਡੇ ਘਰੇ ਹੀ ਬੰਦੇ ਡਾਕਟਰ ਬੈਠੇ ਹੋਏ ਆ ਹੁਣ ਮੈਨੂੰ ਕੋਈ ਪ੍ਰੋਬਲਮ ਹੁੰਦੀ ਮੈਨੂੰ ਪਤਾ ਹੁੰਦਾ ਮੈਂ ਕਿਹੜੀ ਮੈਡੀਸਨ ਖਾਣੀ ਆਪਾਂ ਆਪਣੇ ਆਪ ਚੱਕ ਕੇ ਖਾ ਲਈ ਉਹ ਠੀਕ ਹੋ ਗਿਆ ਹਾਂ ਕਿਉਂਕਿ ਪਾਪਾ ਨੇ ਸਾਨੂੰ ਮੈਡੀਸਨ ਦੀ ਇੰਨੀ ਨੌਲੇਜ ਦਿੱਤੀ ਹੋਈ ਹੈ ਨਾ ਕਿ ਆਹ ਮੈਡੀਸਨ ਇੱਥੇ ਖਾਈਦੀ ਆਹ ਮੈਡੀਸਨ ਇੱਥੇ ਖਾਈਦੀ ਆਹ ਵਾਲੀ ਇੱਥੇ ਅਤੇ ਮਤਲਬ ਆਹ ਚੀਜ਼ਾਂ ਨੂੰ ਵੀ ਇੱਕਦਮ ਐਕਸਪਰਟ ਕੀਤਾ ਹੋਇਆ ਸਾਡੇ ਪੇਰੈਂਟਸ ਨੇ ਸਾਨੂੰ ਬਿਲਕੁਲ ਅਤੇ ਮਤਲਬ ਕਿ ਡਾਕਟਰ ਸਾਰੇ ਡਾਕਟਰ ਹਾਂ ਸਪੈਸ਼ਲੀ ਮੰਮਾ ਪਾਪਾ ਡਾਕਟਰ ਆ ਅਤੇ ਨਹੀਂ ਸਾਰਿਆਂ ਦੇ ਮੰਮੀ ਪਾਪਾ ਡਾਕਟਰ ਹੀ ਹੁੰਦੇ ਆ ਉਹਦਾ ਪੇਰੈਂਟਸ ਨੂੰ ਦੇਖ ਕੇ ਅੱਧੀ ਬਿਮਾਰੀ ਤਾਂ ਉੱਦਾਂ ਹੀ ਛੂ ਮੰਤਰ ਹੋ ਜਾਂਦੀ ਮੇਰੇ ਲੈਫਟ ਹੱਥ ਦੀ ਚੁਟਕੀ ਨਹੀਂ ਵਾਲੀ ਤਾਂ ਵੀ ਛੂ ਮੰਤਰ ਮੇਰੀ ਲੈਫਟ ਹੱਡੀ ਵਜਾਇਓ ਮੇਰੀ ਵੱਜਦੀ ਨਹੀਂ ਲੈਫਟ ਹੱਡੀ ਤੂੰ ਗਾਣਾ ਗਾ ਰਹਾ ਇੱਕ ਚੁਟਕੀ ਵੱਜਦੀ ਇੱਕ ਚੁਟਕੀ ਮਾਰੀ ਕੀ ਸੀ ਉਹ ਗਾਣਾ
ਉਂਗਲਾ ਨਹੀਂ ਮੈਂ ਤੈਨੂੰ ਛਾਲ ਮਾਰੂੰਗਾ ਪੱਖੀਆਂ ਨਾਲ ਮੱਖੀਆਂ ਤੇ ਆਪਾਂ ਕਰਦੇ ਹਾਂ ਇੱਥੇ ਹੁਣ ਵਲੌਗ ਦਾ ਐਂਡ ਤੇ ਮਿਲਾਂਗੇ ਤੁਹਾਨੂੰ ਇੱਕ ਨਿਊ ਵਲੌਗ ਦੇ ਨਾਲ ਅਤੇ ਮੈਂ ਨਾ ਇੰਸਟਾ ਦੇ ਉੱਪਰ ਇੱਕ ਰੀਲ ਦੇਖ ਰਹੀ ਸੀ ਇੱਕ ਛੋਟਾ ਜਿਹਾ ਬੱਚਾ ਉਹ ਵਲੌਗਿੰਗ ਕਰਦਾ ਆ ਉਹ ਕਹਿੰਦਾ ਹੈਲੋ ਗਾਈ ਆਜ ਮੇਰੇ ਮੰਮੀ ਨੇ ਮੈਨੂੰ ਚਾਂਟਾ ਮਾਰਾ ਉਹਦੀ ਵੀਡੀਓ ਇੰਨੀ ਪਿਆਰੀ ਆ ਸ਼ਾਇਦ ਤੁਸੀਂ ਵੀ ਦੇਖੀ ਹੋਵੇ ਹਾਂ ਉਹਦੀ ਇੱਕ ਇੰਨੇ ਖੂਹ ਵਾਲੀ ਅਤੇ ਉਹਨੇ ਨਾ ਫੋਨ ਇੱਕਦਮ ਇੱਥੇ ਰੱਖਿਆ ਹੋਇਆ ਅਤੇ ਕਹਿੰਦੀ ਗਰਲਸ ਪਾਪਾ ਦਾ ਨਾ ਫੋਨ ਟੂਟ ਗਿਆ ਹੈ ਇੱਥੇ ਕੀਤੀਆਂ ਗੁੱਤਾਂ ਇੱਥੇ ਕੀਤੀਆਂ ਸੀ ਸ਼ਾਇਦ ਤੁਸੀਂ ਵੀ ਦੇਖੀ ਹੋਵੇ ਮੇਰੇ ਮੰਮਾ ਨੇ 8 ਗੁੱਤਾਂ ਕੀਤੀਆਂ ਹੁੰਦੀਆਂ ਸੀ ਗਿਣਤੀ ਦੀਆਂ 8 ਗੁੱਤਾਂ ਇੱਥੇ ਪਤਾ ਨਹੀਂ ਕਿੱਦਾਂ ਪੂਰੇ ਸਿਰ ਤੇ ਇੱਧਰ ਬੋਦੀ ਵਾਲਾ ਬਾਬਾ ਦੀ ਵੀਡੀਓ ਲੱਭ ਤੇ ਨਾ ਇਹ ਬੋਗੋ ਸਾਈਕਲ ਚਲਾਉਂਦੀ ਹੈ ਆਏ ਆਏ ਉਹ ਮੈਂ ਸ਼ੇਅਰ ਕਰੂੰਗੀ ਅੱਛਾ ਮੇਰੇ ਛੋਟੇ ਹੁੰਦੇ ਦੇ ਟੀਥ ਇੱਕਦਮ ਬਲੈਕ ਹੁੰਦੇ ਸੀ ਹੁਣ ਤਾਂ ਚਲੋ ਵਾਈਟ ਆ ਦੇਖੋ ਤੇ